गुरुद्वारा साहब तो निकलते ही बहुत सोहनी वैली आंदी अगे राह देखो कुदरत नजारे ते पल पल ते इत्थे देखण नूं मिलदे आ इन्ना सोहना दृश्य आटे शेर बब्बल जा रहे ने दोनों अगे अगे हाँ जी जनाब उतराइयां शुरू करतियां ने शेर बब्बरां ने इन्हें बहुत जना अद्धे घंटे जी थले वेख्यो बहुत स्पीड है मुंडिया की कोई काली नहीं करनी चाहिए ना चढ़ाई चढ़न वाले ना उतरन लगे अपना अरमान जिस तरह नज़ारे देखो आराम आराम ना हौली हौली यात्रा करनी चाहिए है कोई काली नहीं करनी चाहिए ना चढ़ाई करन लगे ना उतराई करन लगे अपने आप सट तो हमेशा बचाना चाहिए क्योंकि पत्थर थोड़े स्लिपरी होंगे आ इदा के राह होंगे देखो नहीं कई बार पत्थर में स्लिपरी हों पैर सही तरह ना रखा जाए बंदा तिलक सकता सो हमेशा पैर घुट के रखना चाहिए इतने देखो पिछले नज़ारे जितों आए हैं अं सारी रैली थोड़ी जी इदा की आएगी है किलोमीटर तक तो उस तो बाद फिर थोड़ा ओपन एरिया आ जाएगा हैलीकॉप्टर सेवा भी शुरू हो गई है सवेर वाली पहला है हैलीकॉप्टर आ रहा है आवाज आ रही होगी बिच तुम हैलीकॉप्टर की जो टिकट है वो है 6,000 रुपया पटाउन की 3,000 रुपया सिंगल साइड की है जी तो आई थिंक 3,000 रुपया सिंगल साइड बिल्कुल ठीक है जे किसी को नहीं जाया जाता ना घोड़े पर बैठा जा सकता तो जरूर तुम मेरा सुजैसट है कि हैलीकॉप्टर ही जाओ क्योंकि 3,000 रुपया ठीक है इन्ना ज़्यादा नहीं है क्योंकि 3,000 जनानी आम सूट ही ले लिया वा तो जे आप 3,000 खाते के यात्रा कर सकते हैं तो जरूर मेरा सुजैसट है कि हैलीकॉप्टर से बैठ सकते जो तुम हाँ देखो हैलीकॉप्टर आएगा हमने आ गया जी मैं झाड़ियाँ के बिचों ही हो गया होता है हूँ इतने हैलीपैड से उतरेगा ये हेलो नज़ारे देखो आ झरने वग रहे ने आप 6 बजे उतराई शुरू की देखो किन्ने बजे तक उतरते थले हूँ उतराई वे ज़्यादा उतराई है कि चढ़ाई भी थोड़ी थोड़ी आती है चढ़ाई वेले सह ज़्यादा फुलता उतराई वे हूँ पिनिया ज्यादा दर्द हो रही लत्त दियाँ उतराई के नाल नाल चढ़ाई भी आ जाती थोड़ी थोड़ी फिर उसे जोर थोड़ा जहा लग जाता फिर फिर हम थोड़ी जी चढ़ाई आ गई फिर हम चढ़ाई थोड़ी जी आएगी फिर गांव उतराई अच्छे फिर सौखा हो थोड़ा जहा चढ़ाई तो बाद फिर उतराई आ जी हूँ सारी उतराई अगले बन्ने हाँ जी हाँ जी बजुर्ग बजुर्ग सारे लेंदे परमात्मा का नाम चढ़ी जा रहे ने हौली हौली परमात्मा दे सहारा ही बंदा चढ़ी जाता उत्ते अद जे तो पहुँच गए उतराई तो हूँ थोड़ा जहा रह गया अगों बाकी गल्लां बातें करते हैं थले पहुँच गए वीडियो में बने रहो इतना ही और इनफॉर्मेशन तुम इतना देते रहेंगे सब बजुर्ग 70-80 साल के बजुर्ग है बंदा तुरे जाते अपन बाबा जी चलो चलो देखो जी अजकल मुंडे कहते कि हाँ तुरै नहीं जाता बजुर्ग वेखो परमात्मा की शक्ति है सारी जी खिंच के ले जा रही सारे उतो
ਅੱਜ ਕੱਲ੍ਹ ਮੁੰਡਿਆਂ ਦੇ ਵੇਖੇ ਸਾਹ ਫੁੱਲੇ ਚੜ੍ਹਾਈਆਂ ਚੜ੍ਹ ਜਾਂਦੇ ਅਤੇ ਬਜ਼ੁਰਗ ਐਨ ਡੋਲੀ ਚੜ੍ਹੀ ਜਾਂਦੇ ਵੇਖੋ ਇਹ ਵੀ ਧਾਨਿਆਂ ਕਾਂਡੀਆਂ ਵਾਲੇ ਇੰਨਾ ਇੰਨਾ ਸਮਾਨ ਢੋਈ ਜਾਂਦੇ ਦੇਖੋ ਚਲੋ ਸੰਗਤ ਤੁਰੀ ਆ ਰਹੀ ਆ ਪਰ ਮਾਤਾ ਦਾ ਨਾਂ ਜਪਦੀ ਜਾ ਰਹੀ ਸਗੋਂ ਸੰਗਤ ਝੰਡੀਆਂ ਟੰਗੀਆਂ ਬਾਬਾ ਜੀ ਨੇ ਲਓ ਜੀ ਆਪਣੀ ਸੰਗਤ ਵੀ ਅੱਗੋਂ ਮਿਲ ਗਈ ਹੈ ਆਹ ਮੁੰਡੇ ਆ ਗਏ ਵੇਖੋ ਅੰਮ੍ਰਿਤਸਰ ਬਸ ਪਹੁੰਚ ਗਏ ਜੀ ਇਹ ਆ ਗਿਆ ਥੱਲੇ ਟੈਕਸੀ ਸਟੈਂਡ ਇੱਥੋਂ ਬੱਸ ਲੈ ਕੇ ਜਾਣਾ 5 ਕਿਲੋਮੀਟਰ ਅਤੇ ਆਹ ਚੱਲਦੀ ਪਈ ਹੈ ਨਦੀ ਨਾਲ ਨਾਲ ਜੋ ਕਿ ਗਲੇਸ਼ੀਅਰ ਤੋਂ ਪਾਣੀ ਪਿਘਲ ਪਿਘਲ ਕੇ ਆਉਂਦੇ ਆ ਬਾਕੀ ਤੁਸੀਂ ਵਿਊ ਚੈੱਕ ਕਰੋ ਬਹੁਤ ਹੀ ਸੋਹਣਾ ਵਿਊ ਇੱਥੋਂ ਟੈਕਸੀ ਸਟੈਂਡ 'ਤੇ ਪਹੁੰਚ ਗਏ ਵਾਪਸ ਥੱਲੇ ਆ ਗਏ 5 ਕਿਲੋਮੀਟਰ ਟੈਕਸੀ ਸਟੈਂਡ 'ਤੇ ਬਹਿ ਕੇ ਪੌੜੀਆਂ ਪੌੜੀਆਂ ਉਤਰ ਕੇ ਜਾਵਾਂਗੇ ਥੱਲੇ ਅਤੇ ਜਾਵਾਂਗੇ ਰੂਮ 'ਚ ਇਹ ਆ ਗਏ ਆਪਾਂ ਗੋਬਿੰਦ ਘਾਟ ਦਿਆ ਬਾਈਕ ਸਟੈਂਡ ਹੈਗਾ ਸਾਰਾ ਇੱਥੇ ਤੁਸੀਂ ਬਾਈਕ ਸਟੈਂਡ 'ਤੇ ਲੈ ਸਕਦੇ ਜੇ ਕੋਈ ਜ਼ਿਆਦਾ ਚਾਰਜਿਸ ਨਹੀਂ ਹੁੰਦੇ ਇਹਦੇ ਅਤੇ ਸੇਫ ਰਹਿੰਦੀਆਂ ਬਾਈਕ ਇੱਥੇ ਅਤੇ 2-3 ਦਿਨ ਬਾਈਕ ਲਗਾਓ ਇੱਥੇ ਤੁਹਾਡੀ ਬਾਈਕ ਬਿਲਕੁਲ ਸੇਫ ਆ ਕਾਰ ਬਿਲਕੁਲ ਸੇਫ ਆ ਜਿਤਨਾ ਮਰਜ਼ੀ ਤੁਸੀਂ ਕਾਰ ਬਾਈਕ ਇੱਥੇ ਲਗਾ ਕੇ ਜਾ ਸਕਦੇ ਜੇ ਆਹ ਥੱਲੇ ਬਾਈਕਸ ਲੱਗੀਆਂ ਸਾਰੀਆਂ ਵਾਪਸੀ ਸਾਰੀ ਚੜ੍ਹਾਈ ਉੱਤਰ ਆਏ ਹਾਂ ਅਸੀਂ ਅਤੇ ਹੁਣ ਇੱਥੇ ਥੋੜ੍ਹੀ ਦੇਰ ਵਿਸ਼ਰਾਮ ਕਰਦੇ ਹਾਂ ਰੂਮ ਦੇਖਦੇ ਹਾਂ ਜੇ ਮਿਲਣਾ ਕੋਈ ਤਾਂ ਹਵਾ ਬਹੁਤ ਠੰਡੀ ਚੱਲਦੀ ਪਈ ਆ ਇਹ ਆ ਗਈ ਜੀ ਆਪਾਂ ਗੋਬਿੰਦ ਘਾਟ ਵਾਪਿਸ ਯਾਤਰਾ ਫਿਨਿਸ਼ ਕਰਕੇ ਹੁਣ ਆਪਣੇ ਬੰਦੇ ਲੱਭਦੇ ਹਾਂ ਕਿੱਥੇ ਗਏ ਆ ਸੰਗਤ ਥੱਕੀ ਹਾਰੀ ਬੈਠੀ ਆ ਉੱਥੋਂ ਆ ਗਏ ਯਾਤਰਾ ਫਿਨਿਸ਼ ਕਰਕੇ ਆਪਣੀ ਹੁਣ ਫੋਨ ਕਰਦੇ ਹਾਂ ਆਪਣੇ ਮੁੰਡਿਆਂ ਨੂੰ ਆ ਜੀ ਇੱਥੋਂ ਦੇ ਹਾਲ ਡਬਲ ਬੈੱਡ ਵਾਲੇ ਇੱਥੇ ਹੈਗੇ ਆ ਡਬਲ ਡਬਲ ਬੈੱਡ ਲੱਗੇ ਆ ਅਤੇ ਦੇਖੋ ਜੀ ਇੱਦਾਂ ਮੁੰਡੇ ਡਬਲ ਬੈੱਡਾਂ ਸੌਂਦੇ ਸਾਰੇ ਇਸ ਤਰ੍ਹਾਂ ਦੇ ਹਾਲ ਇੱਥੇ ਮਿਲ ਜਾਂਦੇ ਆ ਡਬਲ ਡਬਲ ਬੈੱਡਾਂ ਵਾਲੇ ਸੌਣ ਵਾਸਤੇ ਵਧੀਆ ਬਿਸਤਰੇ ਲੱਗੇ ਨੇ ਸਾਫ਼ ਸਫਾਈ ਪੂਰੀ ਇੱਥੇ ਗੁਰਦੁਆਰਾ ਸਾਹਿਬ ਦੇ ਮੱਥਾ ਟੇਕ ਕੇ ਹੁਣ ਵਾਪਸੀ ਚੱਲੇ ਪਾਉਣ ਲੱਗੇ ਹਾਂ ਵਾਪਸੀ ਚੱਲੇ ਹੁਣ ਬੱਸ ਵੱਲ ਅਤੇ ਗੁਰਦੁਆਰੇ ਮੱਥਾ ਟੇਕ ਲਿਆ ਗੋਬਿੰਦ ਘਾਟ 'ਤੇ ਗੁਰਦੁਆਰਾ ਸਾਹਿਬ ਤੋਂ ਤੁਰ ਕੇ ਹੁਣ ਚੱਲੇ ਬੱਸ ਦੇ ਕੋਲ ਅਤੇ ਬੱਸ 'ਚ ਬਹਿ ਕੇ ਜਾਵਾਂਗੇ ਰਿਸ਼ੀਕੇਸ਼ ਜਾਂ ਪੌਂਡਾ ਸਾਹਿਬ ਹੁਣ ਗੁਰਦੁਆਰੇ ਤੋਂ ਵਾਪਸੀ ਤੁਰ ਪਏ ਹਾਂ ਆ ਲੱਗੀਆਂ ਜੀ ਸਭ ਬੱਸਾਂ ਆ ਬੈਠੇ ਵੀਰ ਬੱਸਾਂ ਦੇ ਵਿੱਚ ਚੱਲੇ ਜਾਣ ਇਹ ਸਭ ਬੁਕਿੰਗ ਵਾਲੀਆਂ ਬੱਸਾਂ ਇੱਥੇ ਇਹ ਲੱਗੀਆਂ ਜੀ ਸਭ ਬੱਸਾਂ ਬੁਕਿੰਗ ਵਾਲੀਆਂ ਇੱਥੋਂ ਤੁਸੀਂ ਬੁਕਿੰਗ ਮੋਰਨਿੰਗ ਕਰਾ ਸਕਦੇ ਜੇ ਪਰ ਵਧੀਆ ਰਹੇਗਾ ਕਿ ਰਾਤ ਨੂੰ ਬੁਕਿੰਗ ਕਰਾਓ ਇੱਥੇ ਇਹ ਸਾਰੀਆਂ ਬੁਕਿੰਗ ਵਾਲੀਆਂ ਬੱਸਾਂ ਵਾ ਅਤੇ ਰਾਤ ਨੂੰ ਬੁਕਿੰਗ ਕਰਾ ਕੇ ਤੇ ਤੁਸੀਂ ਸਵੇਰੇ ਇੱਥੋਂ 6 ਵਜੇ ਤੁਰ ਪੈਂਦੀਆਂ ਬੱਸਾਂ ਇਹ ਭਾਊ ਜੀ ਆ ਰਹੇ ਨੇ ਫਿਰ ਸਵਾਰੀਆਂ ਪੂਰੀਆਂ ਕਰਕੇ ਤੁਰਨਗੇ ਇੱਥੋਂ ਸਤਰਾਮ ਜੀ ਖਲੋਤੇ ਹੋਏ ਨੇ ਉਹ ਜੀ ਤੁਰ ਪਿਆ ਜੀ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਵੱਲੋਂ 6 ਵਜੇ ਬੱਸ ਤੁਰੀ ਇੱਥੋਂ ਦੇਖਦੇ ਹਾਂ ਕਿ ਕਿੰਨੇ ਪਹੁੰਚਦੀ ਆ ਜੀ ਰਿਸ਼ੀਕੇਸ਼ ਪਹੁੰਚ ਗਏ ਹਾਂ ਅਤੇ ਹੁਣ ਇੱਥੋਂ ਚੱਲੇ ਹਾਂ ਜੀ ਆਪਾਂ ਰਾਜਵਾ ਸਟੇਸ਼ਨ 'ਤੇ ਫਿਰ ਅੰਮ੍ਰਿਤਸਰ ਜਾਵਾਂਗੇ ਇੱਥੋਂ
ਅਤੇ ਅੱਜ ਹੀ ਅੰਮ੍ਰਿਤਸਰ ਪਹੁੰਚ ਜਾ ਕੇ ਯਾਤਰਾ ਇੱਥੇ ਸਮਾਪਤ ਹੁੰਦੀ ਆ ਰਿਸ਼ੀਕੇਸ਼ ਗੁਰਦੁਆਰੇ 'ਚ। ਹਾਂਜੀ ਮਿੱਤਰੋ, ਸਟੇਸ਼ਨ 'ਤੇ ਪਹੁੰਚ ਗਏ ਰਾਏਵਾਲਾ, ਜੋ ਕਿ ਰਿਸ਼ੀਕੇਸ਼ ਤੋਂ ਥੋੜ੍ਹਾ ਜਿਹਾ ਦੂਰ ਆ। ਰਿਸ਼ੀਕੇਸ਼ ਤੋਂ 15 ਕੁ ਮਿੰਟ, ਅੱਧਾ ਘੰਟਾ ਲੱਗ ਜਾਂਦਾ ਰਿਸ਼ੀਕੇਸ਼ ਤੋਂ। ਅਤੇ ਹੁਣ ਇੱਥੋਂ ਅੰਮ੍ਰਿਤਸਰ ਦੀ ਟ੍ਰੇਨ ਫੜਾਂਗੇ, ਅੰਮ੍ਰਿਤਸਰ ਦੇਹਰਾਦੂਨ ਐਕਸਪ੍ਰੈਸ, ਅਤੇ ਫਿਰ ਅੰਮ੍ਰਿਤਸਰ ਚੱਲਾਂਗੇ। ਸੀਟ ਮਿਲ ਗਈ ਆ ਟ੍ਰੇਨ ਦੇ ਵਿੱਚ, ਹੁਣ ਅੰਮ੍ਰਿਤਸਰ ਜਾ ਰਹੇ ਹਾਂ। ਇੱਥੋਂ ਹੁਣ ਰਾਏਵਾਲਾ ਤੋਂ ਗੱਡੀ ਪਹਿਲਾਂ ਜਾਊਗੀ ਹਰਿਦੁਆਰ, ਅਤੇ ਹਰਿਦੁਆਰ ਤੋਂ ਫਿਰ ਅੰਮ੍ਰਿਤਸਰ ਨੂੰ ਕੂਚ ਕਰੇਗੀ। ਬਾਕੀ ਸਵਾਰੀਆਂ ਇੱਥੋਂ ਹਰਿਦੁਆਰ ਤੋਂ ਪੈਂਦੀਆਂ ਜਾ ਰਹੀਆਂ, ਤੁਹਾਨੂੰ ਸੀਟ ਰਾਏਵਾਲ ਤੋਂ ਮਿਲ ਜਾਏਗੀ ਸਾਰੀ ਹੈ। ਅਤੇ ਦੇਹਰਾਦੂਨ ਤੋਂ ਆਉਂਦੀ ਹੈ ਗੱਡੀ, ਅਤੇ ਸੱਤੇ ਭਾਅ ਜੀ ਉੱਤੇ ਸੌ ਗਏ ਨੇ। ਇੱਕ ਬੰਦਾ ਚੜ੍ਹ ਗਿਆ ਉੱਪਰਲੀ ਸੀਟ 'ਤੇ, ਇੱਕ ਬੰਦਾ ਹੈ ਥੱਲੇ ਬੈਠਾ ਹੋਇਆ, ਕਹਿੰਦਾ ਅਜੇ ਨਹੀਂ ਸੋਣਾ, ਹਰਿਦੁਆਰ ਤੋਂ ਸੋਵਾਂਗਾ। ਅਤੇ ਬਾਕੀ ਦੇ ਸਮਾਚਾਰ ਧਰਨਾ ਬਾਅਦ 'ਚ ਕਰਦੇ ਹਾਂ, ਅੰਮ੍ਰਿਤਸਰ ਪਹੁੰਚ ਕੇ ਕਰਾਂਗੇ, ਹੁਣ ਸੋ ਜਾਣਾ ਆਪਾਂ। ਸਤਿ ਸ਼੍ਰੀ ਅਕਾਲ ਜੀ, ਪਹੁੰਚ ਗਏ ਅੰਮ੍ਰਿਤਸਰ ਜੰਕਸ਼ਨ, ਅੰਮ੍ਰਿਤਸਰ ਸ਼ਹਿਰ 'ਚ। ਸ਼ਹਿਰ 'ਚ ਤਾਂ ਇੱਥੇ ਯਾਤਰਾ ਸਮਾਪਤ ਕਰਦੇ ਹਾਂ, ਅਤੇ ਹੁਣ ਇੱਥੋਂ ਘਰ ਜਾਂਦੇ ਹਾਂ ਆਪਣੇ ਸ਼ੇਰ ਪੱਗੇ। ਹੁਣ ਇੱਥੋਂ ਤੁਰੇ ਜਾਂਦੇ ਹਾਂ ਅਤੇ ਘਰ ਜਾਂਦੇ ਹਾਂ ਇੱਥੋਂ। ਬਾਕੀ ਸਮਾਚਾਰ ਸਮਾਪਤ ਹੁੰਦੇ ਸਾਰੇ, ਇੱਥੇ ਯਾਤਰਾ ਇੱਥੇ ਆਪਾਂ ਖਤਮ ਕਰਦੇ ਹਾਂ। ਯਾਤਰਾ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਜਿੱਦਾਂ ਤੁਸੀਂ ਪਿਆਰ ਦਿੱਤਾ, ਇਸ ਤਰ੍ਹਾਂ ਹੀ ਹੋਰ ਵੀ ਵੀਡੀਓ ਜੋ ਵੀ ਆਉਣਗੇ ਉਹਨਾਂ ਨੂੰ ਪਿਆਰ ਸਤਿਕਾਰ ਇਸ ਤਰ੍ਹਾਂ ਬਣਾਈ ਰੱਖਿਓ ਆਪਣਾ।